वाहिगुरु जी का खालसा, वाहिगुरु जी की फतेह। अज असी जिथे खलोते हाँ, यह शहीद बाबा संगत सिंह जी की यादगार है। इस बारे जे इतिहासक जानकारी लेनी होवे तां सानू पता लगता है भी गुरु गोबिंद सिंह जी दे नाल रहिंदे होए यह वो शख्स सन जिन्हां ने अपना बचपन ते जवानी सी जिहड़ी वह गुरु गोबिंद सिंह जी नाल ही मनाई, मतलब बिताई सी। चमकौर साहब की जंग दे आखिरी शहीद सन। गुरु साहब नू जदों यह सिखा ने हुक्म दे दिता भी तुसी एक छड़ के चले जाओ, तां गुरु साहब ने उस वक्त संगत सिंह जी नू अपनी कलगी दे के यह जिम्मेवारी दिती भी तुसी सिर्फ ते सिर्फ उपर ममटी दे उपर जाके बैठ जाना हैगा, ते ममटी दे उपर जाके ये प्रभाव देना है भी गोबिंद सिंह हाले जिंदा है। ये प्रभाव देन खातर उन्होंने उत्थे बिठाया गया सीगा। तो यह आखिरी शहीद होए ने चमकौर साहब की जंग दे। इना दी हिस्ट्री जड़ी है बहुत कमाल दी हिस्ट्री है इना दी, और बहुत माण वाली हिस्ट्री है। इना दा सारा परिवार ही लगभग सारे गुरुआं दे नाल यह रहे ने। जिस वक्त संगत सिंह जी शहीद होंदे ने तां संगत सिंह जी दा सीस सी जिहड़ा ओह उस वक्त कट के इस थां दे उपर लियांदा जांदा है, तां कि अपनी खुशनूदी हासिल करन खातर फौजी लोग सन जिहड़े ओह शाबाश लैणा चाहुंदे सीगे। ते जदों वजीर खां नूं दस्सिया जांदा भी असी गोबिंद सिंह नूं मार दित्ता हैगा ते आ उस दा सीस हैगा, तां उस वक्त वजीर खां भी इस भुलेखे च पैंदा हैगा ते भुलेखा दूर करन खातर ओह उहदी शनाखत कराउण खातर सब तो पहले तो वह माता गुजरी जी कोल भेजदे ने। माता गुजरी उस दी शक्ल देख के माता गुजरी जी कह दिंदे ने भी यह मेरा पुत गोबिंद नहीं है। उस तो बाद छोटे साहबजादियां कोल जोरावर सिंह ते फतेह सिंह कोल दिखाया जाता हैगा, वह भी कहिंदे ने भी साडे ये पिता जी नहीं है। उस तो बाद जदों शनाखत नहीं होंदी तां उत्थों दा इत्थों दा सरहंद दा नूरदीन एक जिहड़ा एक पढ़ाई कराउण वाला सीगा जिहदे कोल गुरु गोबिंद सिंह जी पढ़ते रहे सन, फारसी पढ़ी सी उन्हां ने, उन्हां नूं भी दिखाया जांदा हैगा, तां उह भी इह गल कह के मना कर दिंदा हैगा भी इह गुरु गोबिंद सिंह जी दा शरीर नहीं है। इस तो बाद जदों उन्हां नूं यकीन हो जांदा भी ऐसी गल है तां उह होर उस नूं शक नूं दूर करन खातर अपनी पत्नी वजीर खां अपनी पत्नी बेगम जैनबू निसा, उहदा नाम जैनबू निसा है, जैनबू निसा नूं मतलब दिखाया जांदा। तां जैनबू निसा सी जिहड़ी इह आप एक हिंदू परिवार नाल संबंधित सीगी ते बिलासपुर दी रहिण वाली सीगी। इहदी माँ जिहदा नाम सुभागो सीगा इह गुरु दे दरबार विच छोटे साहबजादा दी संभाल करन वाली सीगी, जिहनूं असीं खिडावी कहिंदे आ, खिडावी सी उह। ते इह आम तौर दे उत्ते गुरु गोबिंद सिंह दे दरबार विच जाया करदी सीगी। ते कदे कदे इह भागो जिहदा नाम जैनबू निसा रख्या गया सीगा इह भी कदे कदे अपनी माँ दे नाल इस दरबार नूं देखण वास्ते आनंदपुर साहब जाया करदी सी। उस नूं भी दिखाया गया तां उसने भी इह गल आखे कही भी इह गुरु गोबिंद सिंह जी का चेहरा नहीं हैगा, ये उन्हों का शीस नहीं है। तो उस वेले दे हाकमा ने उस दे शीस नू लेके नेजे उपर टंग के सारे शहर विच घुमाया गया ते घुमा के ये दसन की कोशिश की गई भी तुहाडा हिंदुआं दा जिहड़ा पीर सी वह असी खत्म कर दिता हैगा ते हुण तुहाडी रखवाली करन वाला कोई नहीं, तुसी भी हिंदू तो मुसलमान बन जाओ नहीं ते तुहाडा भी यही हशर होएगा। तो आ जिहड़ी थौं है यह एक वड्डा चौंक हुंदा सीगा, इस चौंक दे विचकार एक बड़ा वड्डा बांस गड्ड के उहदे उत्ते इस शहीद दे शीस नूं टंग दित्ता गया तां कि लोकी आउंदे जांदे देखण अते सहम जाण। इह घटना जदों इत्थों दे वसनीक दो मुंडे
जिहदा नाम एक बघौर सिंह सीगा एक दा नाम बघेल सिंह दी ओह देखदे ने तां उहनां नूं बड़ा दुख हुंदा हैगा। ओह देखदे ने भी उहनां दा सीस टंगिया होया सीगा ते उस टंगे हुए सीस नूं उत्ते उपर पहरा लग्या होया सी, चार पंज फौजी पहरा दे रहे सीगे तां उहनां नाल जूझ के ओह उहनां नूं मार के उहनां दा सीस उतारदे आ ते सीस उतार के बाइज्जत ऐसे थां दे उपर ओह उहनां दा संस्कार करदे आ। संस्कार करन तों बाद इह थौं जिहड़ा हैगा इह मतलब इह उहनां दी यादगार मतलब मन्निया जांदा है। संगत सिंह दे परिवारक जिहड़े बजुर्ग सन उहनां दा जिक्र करिए तां उहनां दे ओह गुरु नानक देव जी तों लै के गुरु गोबिंद सिंह तक सारे तकरीबन गुरुआं दे नाल रहे। ਤਾਂ ਪਟਨਾ ਸਾਹਿਬ ਵਿਖੇ ਜਦੋਂ ਗੁਰੂ ਨਾਨਕ ਦੇਵ ਜੀ ਜਾਂਦੇ ਨੇ ਉੱਥੇ ਇੱਕ ਇਹਨਾਂ ਦਾ ਸਿੱਖ ਸੀ ਜਿਹੜਾ ਉਹ ਉਹਨਾਂ ਨੂੰ ਮਿਲਦਾ ਹੈਗਾ ਜਿਹੜਾ ਉੱਥੇ ਉਹ ਨਜ਼ਰਬੰਦ ਕੀਤਾ ਕਹਿ ਲਓ। ਗੁਰੂ ਨਾਨਕ ਦੇਵ ਜੀ ਬਾਹਰ ਸ਼ਹਿਰ ਦੇ ਬਾਹਰ ਬੈਠੇ ਸਨ ਅਤੇ ਜਦੋਂ ਉਹ ਦੇਖਦੇ ਨੇ ਵੀ ਉਹਨਾਂ ਦੇ ਸੇਵਕ ਨੂੰ ਭੁੱਖ ਲੱਗਦੀ ਹੈ ਤਾਂ ਉਹ ਉਹਨਾਂ ਕੋਲੋਂ ਕੁਝ ਮੰਗਦੇ ਆ ਤਾਂ ਉਹ ਆਪਣੇ ਕੋਲੋਂ ਦੋ ਪੱਥਰ ਦੇ ਕੇ ਗੁਰੂ ਸਾਹਿਬ ਉਹਨੂੰ ਤੋਰ ਦਿੰਦੇ ਨੇ ਵੀ ਜਾ ਕੇ ਇਹ ਉਹਨਾਂ ਨੂੰ ਦਿਓ ਅਤੇ ਜੋ ਮਿਲੇ ਤੁਸੀਂ ਲੈ ਆਇਓ, ਮੈਂ ਵੀ ਖਾ ਲਾਂਗਾ, ਤੁਸੀਂ ਵੀ ਖਾ ਲਿਓ ਜੀ। ਤਾਂ ਜਦੋਂ ਸਾਰਿਆਂ ਕੋਲ ਜਾਂਦਾ ਹੈ ਕੋਈ ਉਹਨਾਂ ਨੂੰ ਇੱਕ ਧੇਲਾ ਵੀ ਦੇਣ ਨੂੰ ਤਿਆਰ ਨਹੀਂ ਹੈ। ਨਤੀਜੇ ਵਜੋਂ ਉਹ ਇੱਕ ਜੌਹਰੀ ਕੋਲ ਜਾਂਦੇ ਨੇ। ਜੌਹਰੀ ਉਸ ਨੂੰ ਦੇਖ ਕੇ ਕਹਿੰਦਾ ਹੈਗਾ ਵੀ ਤੁਸੀਂ ਇਹ ਪੱਥਰ ਕਿੱਥੋਂ ਲਏ ਨੇ, ਦੱਸੋ ਤੁਹਾਨੂੰ ਕੀ ਚਾਹੀਦਾ ਹੈਗਾ। ਉਹ ਕਹਿੰਦੇ ਜੀ ਸਾਨੂੰ ਤਾਂ ਰੋਟੀ ਚਾਹੀਦੀ ਹੈ, ਅਨਾਜ ਚਾਹੀਦਾ ਹੈਗਾ, ਸਾਨੂੰ ਉਹ ਤੁਸੀਂ ਦੇ ਦਿਓ, ਅਸੀਂ ਚਲੇ ਜਾਵਾਂਗੇ। ਉਹ ਕਹਿੰਦੇ ਠੀਕ ਹੈ, ਉਹਨਾਂ ਨੂੰ ਅਨਾਜ ਵਗੈਰਾ ਦੇ ਦਿੰਦੇ ਆ, ਪਰ ਕਹਿੰਦੇ ਵੀ ਇਹ ਪੱਥਰ ਹੋਰ ਵੀ ਹੈਗੇ ਨੇ। ਉਹ ਕਹਿੰਦੇ ਹੋਣਗੇ ਜੀ ਪਰ ਸਾਡੇ ਬਾਬੇ ਕੋਲ ਹੋਣਗੇ, ਸਾਡੇ ਕੋਲ ਤਾਂ ਹੈ ਨਹੀਂਗੇ। ਉਹ ਨਾਲ ਹੀ ਉਹਨਾਂ ਦੇ ਚੱਲ ਪੈਂਦਾ ਹੈਗਾ ਅਤੇ ਜਦੋਂ ਆ ਕੇ ਦੇਖਦਾ ਵੀ ਬਾਬਾ ਨਾਨਕ ਬੈਠਾ ਆਪਣਾ ਪ੍ਰਚਾਰ ਕਰ ਰਿਹਾ ਤਾਂ ਉਹਨਾਂ ਨੂੰ ਪੁੱਛਦੇ ਨੇ ਵੀ ਬਾਬਾ ਜੀ ਤੁਹਾਡੇ ਕੋਲ ਕੋਈ ਹੋਰ ਵੀ ਪੱਥਰ ਹੈਗੇ ਆ। ਉਹ ਸਾਰੀ ਜਾਣਕਾਰੀ ਉਹਨਾਂ ਕੋਲ ਹਾਸਲ ਕਰ ਲੈਂਦੇ ਨੇ ਅਤੇ ਹਾਸਲ ਕਰਨ ਤੋਂ ਬਾਅਦ ਕਹਿੰਦੇ ਆ ਵੀ ਭਾਈ ਮੇਰੇ ਕੋਲ ਤਾਂ ਪੱਥਰ ਹੈਗੇ ਆ ਪਰ ਤੇਰੇ ਕੋਲ ਇਦੋਂ ਹੀ ਵਧੀਆ ਪੱਥਰ ਨੇ। ਉਹ ਕਹਿੰਦਾ ਉਹ ਕਿਵੇਂ? ਕਹਿੰਦਾ ਆਹ ਜਿਹੜਾ ਬੰਦਾ ਬੈਠਾ ਹੈਗਾ ਇਹਦੇ ਚਾਰ ਭਰਾ ਨੇ, ਇਹਨਾਂ ਵਿੱਚੋਂ ਇੱਕ ਇਹ ਹੈ, ਇਹਨਾਂ ਨੂੰ ਤੁਸੀਂ ਸਾਰਿਆਂ ਨੂੰ ਬੰਧੂਆ ਮਜ਼ਦੂਰ ਬਣਾਇਆ ਹੋਇਆ ਹੈਗਾ, ਇਹਨਾਂ ਬੰਧੂਆ ਮਜ਼ਦੂਰਾਂ ਦੀ ਜਿਹੜੀ ਹੈ ਬੰਦ ਖਲਾਸੀ ਕਰ। ਉਹ ਉਹਨਾਂ ਮੁੱਲ ਲੈ ਕੇ ਉਹਨਾਂ ਨੂੰ ਛੱਡ ਦਿੰਦਾ ਹੈਗਾ। ਉਹਨਾਂ ਦੇ ਤਿੰਨ ਭਰਾ ਨੇ ਜਿਹੜੇ ਉਹ ਤਾਂ ਮੁਲਤਾਨ ਚਲੇ ਜਾਂਦੇ ਨੇ। ਉਹ ਬੰਦਾ ਉੱਥੇ ਹੀ ਰਹਿੰਦਾ ਹੈਗਾ ਕਿਉਂਕਿ ਉਹਦਾ ਘਰ ਬਾਰ ਵੀ ਜਿਹੜਾ ਹੈਗਾ ਕੋਈ ਨਹੀਂ ਹੁੰਦਾ ਹੈਗਾ। ਅਤੇ ਗੁਰੂ ਸਾਹਿਬ ਜਦੋਂ ਵਾਪਸ ਮੁੜ ਲੱਗਦੇ ਨੇ ਤਾਂ ਗੁਰੂ ਸਾਹਿਬ ਆਪਣੇ ਨਾਲ ਹੀ ਲੈ ਆਉਂਦੇ ਆ ਅਤੇ ਕਰਤਾਰਪੁਰ ਆ ਕੇ ਉਹਨਾਂ ਦੇ ਨਾਲ ਖੇਤੀ ਕਰਾਉਂਦਾ। ਉਹਨਾਂ ਦੇ ਨਾਲ ਉਹ ਖੇਤੀ ਕਰਾਉਂਦਾ ਹੈਗਾ। ਉਹ ਬਾਬਾ ਸੰਗਤ ਸਿੰਘ ਦੇ ਬਜ਼ੁਰਗਾਂ ਵਿੱਚੋਂ? ਹਾਂ, ਬਜ਼ੁਰਗਾਂ ਦੇ ਵਿੱਚੋਂ ਸੀਗਾ। ਅਤੇ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਨਹੀਂ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ ਦੇ ਘਰਾਂ ਦੇ ਵਿੱਚ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸੀ ਜਿਹੜੇ ਉਹ ਸੇਵਾ ਕਰਦੇ ਹੁੰਦੇ ਸੀਗੇ। ਤਾਂ ਗੁਰੂ ਸਾਹਿਬ ਨੇ ਗੁਰਦੁਆਰਾ ਜਦੋਂ ਬਣਾਇਆ ਤਾਂ ਉੱਥੇ ਝੰਡਾ ਲਾਉਣਾ ਸੀਗਾ ਅਤੇ ਝੰਡੇ ਵਾਸਤੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂਕਿ ਕੱਪੜੇ ਦਾ ਕੰਮ ਕਰਦੇ ਹੋ, ਕੱਪੜਾ ਬਣਾਉਣ ਦਾ ਕੰਮ ਕਰਦੇ ਹੋ ਅਤੇ ਤੁਸੀਂ ਸਾਨੂੰ ਇਸ ਵਾਸਤੇ ਕੱਪੜਾ ਬਣਾ ਕੇ ਦੇ ਸਕਦੇ ਹੋ। ਉਸ ਵੇਲੇ ਦੇ ਉਸ ਬਜ਼ੁਰਗ ਨੇ, ਹਾਂ ਜੈਲਾ ਸੀ ਉਹਨਾਂ ਦਾ ਨਾਂ, ਜੈਲਾ ਉਸ ਬੰਦੇ ਨੇ ਹਾਮੀ ਭਰ ਦਿੱਤੀ ਅਤੇ ਕਿਹਾ ਵੀ ਕੋਈ ਗੱਲ ਨਹੀਂ ਗੁਰੂ ਜੀ, ਮੈਨੂੰ ਟਾਈਮ ਦੇ ਦਿਓ। 10-15 ਦਿਨ ਦਾ ਟਾਈਮ ਦਿੱਤਾ ਗਿਆ ਅਤੇ ਉਹ ਫਿਰ ਉਹ ਕੱਪੜਾ ਲੈ ਕੇ ਆਏ ਤਾਂ ਗੁਰੂ ਸਾਹਿਬ ਨੂੰ ਉਹ ਕੱਪੜਾ ਵੀ ਪਸੰਦ ਆਇਆ ਕਿਉਂਕਿ ਬੜਾ ਹੰਢਣਸਾਰ ਸੀਗਾ ਔਰ ਦੇਖਣ ਨੂੰ ਵੀ ਸੁੰਦਰ ਸੀਗਾ। ਗੁਰੂ ਸਾਹਿਬ ਨੇ ਉਸ ਕੱਪੜੇ ਨੂੰ ਵੀ ਮਤਲਬ ਪਸੰਦ ਕੀਤਾ ਅਤੇ ਨਾਲ ਖੁਸ਼ ਹੋ ਕੇ ਜੈਲਾ ਜੀ ਨੂੰ ਕਿਹਾ ਵੀ ਹੁਣ ਐਂ ਦੱਸ ਤੂੰ ਇਸਦੇ ਬਦਲੇ ਲੈਣਾ ਕੀ ਆ। ਉਹਦਾ ਜਵਾਬ ਸੀ ਵੀ ਗੁਰੂ ਜੀ ਇਸ ਸਾਡੇ ਝੰਡੇ ਨੂੰ ਦੇਖ ਕੇ, ਇਸ ਕੱਪੜੇ ਨੂੰ ਦੇਖ ਕੇ ਲੋਕਾਂ ਨੇ ਦੂਰੋਂ ਮੱਥਾ ਟੇਕਣਾ ਹੈਗਾ, ਮੱਥਾ ਟੇਕਦੇ ਆਉਣਾ ਹੈਗਾ, ਉਹਨਾਂ ਨੂੰ ਸਤਿਕਾਰ ਦੇਣਾ ਹੈਗਾ, ਕੀ ਇਹ ਕੋਈ ਛੋਟੀ ਗੱਲ ਹੈਗੀ ਹੈ? ਉਹਨੇ ਕਿਹਾ ਨਹੀਂ ਤੂੰ ਫੇਰ ਵੀ ਮੰਗ। ਉਹਨਾਂ ਨੇ ਜਦ ਤੀਜੀ ਵਾਰ ਮੰਗਿਆ ਤਾਂ ਗੁਰੂ ਸਾਹਿਬ ਨੂੰ ਕਹਿਣ ਲੱਗਾ ਇੱਕ ਮੇਰਾ ਗਿਲਾ ਹੈ, ਉਹ ਮੇਰਾ ਗਿਲਾ ਇਹ ਹੈ ਵੀ ਅਸੀਂ ਲੋਕ ਕੱਪੜਾ ਬੁਣਨ ਵਾਲੇ ਹਾਂ, ਸਾਨੂੰ ਲੋਕ ਬੁਣਨਕਾਰਾਂ ਦੀ ਬਜਾਏ ਬੌਣੇ ਕਹਿੰਦੇ ਨੇ, ਜਿਵੇਂ ਅਸੀਂ ਮਨੁੱਖ ਜਿਹੜੇ ਨੇ ਅਧੂਰੇ ਮਨੁੱਖ ਹੋਈਏ ਅਤੇ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਕੋਈ ਅਧੂਰਾ ਮਨੁੱਖ ਨਾ ਕਵੇ।
ਤਾਂ ਗੁਰੂ ਸਾਹਿਬ ਨੇ ਉਹਨੂੰ ਜੱਫੀ 'ਚ ਲਿਆ, ਜੱਫੀ 'ਚ ਲੈ ਕੇ ਉਸਨੂੰ ਕਿਹਾ ਅੱਜ ਤੋਂ ਬਾਅਦ ਤੁਹਾਨੂੰ ਮੈਂ ਆਪਣਾ ਨਾਂ ਦੇ ਰਿਹਾ, ਤੁਹਾਨੂੰ ਰਾਮਦਾਸ ਜੀ ਕਿਹਾ ਜਾਊਗਾ, ਮੈਂ ਆਪਣਾ ਨਾਂ ਤੁਹਾਨੂੰ ਦੇ ਰਿਹਾ ਰਾਮਦਾਸ ਜੀ ਹੋ ਤੁਸੀਂ। ਅਤੇ ਇਹਨਾਂ ਨੇ ਰਾਮਦਾਸ ਜੀ ਦੇ ਨਾਂ ਦੇ ਕੇ ਉਹਨਾਂ ਨੂੰ ਨਵਾਜਿਆ ਸੀਗਾ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਉਹਨਾਂ ਦਾ ਵਾਹ ਪੈਂਦਾ ਹੈਗਾ। ਗੁਰੂ ਹਰਗੋਬਿੰਦ ਸਿੰਘ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੇ ਨਾਲ ਵਾਹ ਪੈਂਦਾ ਹੈਗਾ। ਉਸ ਵੇਲੇ ਭਾਈ ਅਣੀਆਂ ਜੀ ਜਿਹੜੇ ਸੰਗਤ ਸਿੰਘ ਦੇ ਪਿਤਾ ਜੀ ਸਨ ਅਤੇ ਬੀਬੀ ਅਮਰੋ ਜੀ, ਇਹ ਕੀਰਤਪੁਰ ਸਾਹਿਬ ਇਕੱਠੇ ਰਹਿੰਦੇ ਸੀਗੇ। ਤਾਂ ਇੱਥੋਂ ਹੀ ਗੁਰੂ ਸਾਹਿਬ ਨੇ ਕਿਹਾ ਵੀ ਸਾਡਾ ਤਾਂ ਹੁਣ ਚਾਲਾ ਜਿਹੜਾ ਹੈਗਾ ਆਪਣੇ ਇਲਾਕੇ ਦੇ ਵੱਲ ਦਾ ਹੈਗਾ, ਅਸੀਂ ਹੁਣ ਜਾ ਰਹੇ ਹਾਂ ਵਾਪਸ, ਅਤੇ ਤੂੰ ਦੱਸ। ਉਹ ਕਹਿਣ ਲੱਗੇ ਬਾਬਾ ਜੀ ਅਸੀਂ ਵੀ ਤੁਹਾਡੇ ਨਾਲ ਹੀ ਜਾਣਾ ਹੈਗਾ। ਤਾਂ ਉਹਨਾਂ ਦੇ ਨਾਲ ਹੀ ਉਹ ਪਟਨਾ ਸਾਹਿਬ ਚਲੇ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਅਤੇ ਸੰਗਤ ਸਿੰਘ ਦਾ ਜਨਮ ਜਿਹੜਾ ਹੈਗਾ ਉਹ ਥੋੜ੍ਹੇ ਚਿਰ ਦਾ ਹੀ ਫਰਕ ਹੈਗਾ, ਥੋੜ੍ਹੇ ਸਾਲਾਂ ਦਾ ਹੀ ਫਰਕ ਹੈਗਾ, ਬਸ ਇੰਨਾ ਕਿ ਫਰਕ ਹੈਗਾ। ਉਹਨਾਂ ਦੀ ਸ਼ਕਲ ਸੂਰਤ ਦੇਖ ਕੇ ਔਰ ਉਹ ਉਸ ਵਕਤ ਉਸ ਥਾਂ ਦੇ ਉੱਪਰ ਉਹ ਗੁਰੂ ਗੋਬਿੰਦ ਸਿੰਘ ਨਾਲ ਖੇਡਦੇ ਵੀ ਰਹੇ, ਕਲੋਲਾਂ ਵੀ ਕਰਦੇ ਰਹੇ, ਹਥਿਆਰ ਵੀ ਚਲਾਉਂਦੇ ਰਹੇ, ਹਥਿਆਰ ਸਿਖਲਾਈ ਵੀ ਲੈਂਦੇ ਰਹੇ, ਅਤੇ ਇਕੱਠੇ ਹੀ ਮਤਲਬ ਹੈ ਵੀ ਉਹ ਕੰਮ ਕਰਦੇ ਰਹੇ। ਫਿਰ ਉਹ ਜਦੋਂ ਚਮਕੌਰ ਦੀ ਜੰਗ ਲੱਗੀ ਹੈ ਤਾਂ ਉਹ ਇੱਥੇ ਆ ਕੇ ਉਹਨਾਂ ਨਾਲ ਲੜੇ, ਅਤੇ ਉਹ ਆਖਰੀ ਸ਼ਹੀਦ ਸਨ ਜਿਨ੍ਹਾਂ ਦਾ ਇੱਥੇ ਮਤਲਬ ਹੈ ਵੀ ਉਹ ਸੰਸਕਾਰ ਹੋਇਆ, ਬਾ ਇੱਜ਼ਤ ਸਰਕਾਰ ਹੋਇਆ। ਪਰੰਤੂ ਅਫਸੋਸ ਦੀ ਇਹ ਗੱਲ ਹੈ, ਕਈ ਸਰਕਾਰਾਂ ਆ ਗਈਆਂ, ਧਾਰਮਿਕ ਸਥਾਨ ਵੀ ਆ ਗਏ, ਕਿਸੇ ਨੇ ਵੀ ਇਸ ਥਾਂ ਦੇ ਵਿੱਚ ਕੋਈ ਯਾਦਗਾਰ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਲੱਗਦਾ ਵੀ ਉਹ ਇਸ ਯਾਦਗਾਰ ਨੂੰ ਮਿਟਾਉਣਾ ਚਾਹੁੰਦੇ ਆ, ਜਾਂ ਇੱਦਾਂ ਸਮਝੋ ਵੀ ਯਾਦਗਾਰ ਨੂੰ ਲੋਕਾਂ 'ਚ ਭੁਲਾਉਣਾ ਚਾਹੁੰਦੇ ਆ। ਜਿਸ ਵੇਲੇ ਸਾਡਾ ਦੇਸ਼ ਆਜ਼ਾਦ ਹੋਇਆ, ਆਜ਼ਾਦੀ ਤੋਂ ਪਹਿਲਾਂ ਮਹਾਰਾਜਾ ਕਰਮ ਸਿੰਘ ਅਤੇ ਕਰਮ ਸਿੰਘ ਤੋਂ ਬਾਅਦ ਮਹਾਰਾਜਾ ਯਾਦਵਿੰਦਰ ਸਿੰਘ ਦੇ ਵੇਲੇ ਵੀ ਇਹਦੇ ਉੱਪਰ ਇਹਦੀ ਨਿਗਰਾਨੀ ਖਾਤਰ, ਇਹਦੀ ਪੈਰਵਾਈ ਖਾਤਰ 6 ਰੁਪਈਏ ਇੱਕ ਬੰਦੇ ਨੂੰ ਤਨਖਾਹ ਦਿੱਤੀ ਜਾਂਦੀ ਸੀਗੀ, ਤਾਂ ਕਿ ਇਸ ਥਾਂ ਦੀ ਨਿਗਰਾਨੀ ਕੀਤੀ ਜਾਵੇ ਅਤੇ ਇਸ ਥਾਂ ਨੂੰ ਕਾਇਮ ਰੱਖਿਆ ਜਾਵੇ। ਉਹ ਵੀ ਸਾਰਾ ਕੁਝ ਖਤਮ ਹੋ ਗਿਆ। ਅੱਜ ਵੀ ਆ ਮੇਰੇ ਵੀਰ ਖੜ੍ਹੇ ਨੇ ਜਿਹੜੇ ਇਹ ਮੰਗ ਕਰਦੇ ਨੇ, ਸਰਕਾਰਾਂ ਤੋਂ ਵੀ ਮੰਗ ਕਰਦੇ ਆ, ਧਾਰਮਿਕ ਸਥਾਨਾਂ ਤੋਂ ਵੀ ਮੰਗ ਕਰਦੇ ਨੇ ਵੀ ਇਸ ਥਾਂ ਨੂੰ ਬਿਲਡ ਕੀਤਾ ਜਾਵੇ, ਇਸ ਥਾਂ ਨੂੰ ਇੱਕ ਯਾਦਗਾਰ ਦੇ ਤੌਰ ਦੇ ਉੱਤੇ ਬਣਾਇਆ ਜਾਵੇ, ਅਤੇ ਸਾਰਿਆਂ ਤਾਂ ਕਿ ਲੋਕ ਜਿਹੜੇ ਨੇ ਇਹਨਾਂ ਤੋਂ ਕੋਈ ਪ੍ਰੇਰਨਾ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕੰਮ ਕਰ ਸਕਣ। ਇੰਨੀ ਗੱਲ ਕਹਿੰਦਾ ਹੋਇਆ ਕਿ ਮੈਂ ਚਾਚਾ ਮੈਂ ਲਾਲ ਸਿੰਘ ਜੀ, ਪਿੰਡ ਤਲਾਣੀਆਂ, ਕਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਅਸੀਂ ਇਸ ਸਥਾਨ 'ਤੇ ਬਾਬਾ ਸੰਗਤ ਸਿੰਘ ਸਥਾਨ 'ਤੇ ਇੱਕ ਸੰਸਥਾ ਬਣਾਈ ਵੀ ਹੋਈ ਹੈ, ਸ਼ਹੀਦ ਭਾਈ ਸੰਗਤ ਵੈਲਫੇਅਰ ਐਸੋਸੀਏਸ਼ਨ ਹੈ। ਅਸੀਂ ਇਸਦੀ ਸਾਂਭ ਸੰਭਾਲ ਕਰ ਰਹੇ ਹਾਂ। ਹਰ ਇੱਕ ਅਸੀਂ ਇਸਦਾ ਕੇਸ ਵੀ ਲੜ ਰਹੇ ਹਾਂ ਹਾਈ ਕੋਰਟ ਦੇ ਵਿੱਚ, ਅਜੇ ਇਹਦਾ ਕੇਸ ਚੱਲ ਰਿਹਾ ਹੈ। ਕੇਸ ਇਹ ਬਾਬਾ ਸੰਗਤ ਸਿੰਘ ਦਾ ਵੀ ਜਿਹੜਾ ਕਿ ਇਹਦੇ ਇਹਨੂੰ ਅਣਗੌਲਿਆ ਗਿਆ ਵੀ ਇਹਨਾਂ ਨੇ ਬਣਾਇਆ ਨਹੀਂ ਹੈਗਾ, ਜਿਸ ਕਰਕੇ ਇਹ ਕਿ ਹਲਕੇ ਇਹ ਜ਼ਮੀਨ ਵੀ ਇਹਨਾਂ ਦੀ ਨਹੀਂ ਹੈਗੀ, ਕਿਸੇ ਦੀ ਵੀ ਨਹੀਂ ਹੈਗੀ, ਸਿਰਫ ਇਹ ਨਾਮੁਮਕਿਨ ਜ਼ਮੀਨ ਬੋਲਦੀ ਹੈ ਸਾਰੀ, ਨਾ ਕਿਸੇ ਦੇ ਨਾਂ ਨਹੀਂ, ਇਹ ਬੂੰਗੇ ਦੇ ਨਾਂ ਬੋਲਦੀ ਹੈ ਸਾਰੀ ਜ਼ਮੀਨ। ਇਹਦੇ 11 ਕਿੱਲੇ ਬੂੰਗੇ ਨਾਲ ਬੋਲ ਰਹੇ ਨੇ, ਅਤੇ ਬਾਕੀ ਫਤਿਹਗੜ੍ਹ ਸੋਹਣੀ ਪਿੰਡੀ ਦਾ ਕੋਈ ਇਹਦੇ ਤਲੁਕਾਤ ਨਹੀਂ ਹੈਗਾ, ਕੋਈ ਤਲੁਕਾਤ ਨਹੀਂ। ਜਾਣੀ ਉਹ ਧੱਕੇ ਨਾਲ ਇਹਦੇ ਕਬਜ਼ਾ ਕਰ ਰਹੇ ਨੇ, ਬਸ ਧੱਕੇ ਨਾਲ ਕਬਜ਼ਾ ਕਰਿਆ ਵਾ ਉਹਨਾਂ ਦਾ, ਅਤੇ ਧੱਕੇ ਨਾਲ ਇਹ ਜ਼ਮੀਨ ਦੇ ਠੇਕੇ ਦੇ ਚੜ੍ਹਾਉਂਦੇ ਨੇ ਹੁਣ। ਨਹੀਂ ਹਾਂ, ਜਿਹੜਾ ਠੇਕਾ ਇਹ ਸੋਹਣੀ ਕਮੇਟੀ ਕੋਲ ਹਾਲੇ, ਇਹ ਇਮਾਰਤੀ ਜੀ ਆਪਣਾ ਬੰਦਾ ਸਿੰਘ ਬਹਾਦਰ ਦੇ ਟਾਈਮ ਦੀ ਆ, ਰਣਜੀਤ ਸਿੰਘ ਦੇ ਟਾਈਮ ਦੀ। ਇਹ ਪੁਰਾਤਨ ਗੁਰਦੁਆਰਾ ਹੈ।